एकांतवादी हालत में नहीं होगी कभी कुछ कमी। परमेश्वर के पवित्र नाम की तारीफ हो कि उसने सानू अपनी हजूरी बख्शी अपनी हजूरी दे विच लैके आंदा चंद शब्द सिखांगे पढ़ांगे वचन संहिता जबूरां की पोथी 33 बाब उहदे 6वें वचन यहोवा दे शब्द नाल आकाश बनाए गए अते उहनां दी सारी वस्तु उहदे मूंह दे श्वास नाल। हाँ जी हिंदी छे आकाश मंडल यहोवा के वचन से और उसके सारे गण उसके मुंह की श्वास से बने। तो लिखिया कि यहोवा दे शब्द दे नाल आकाश मंडल उसे सारे जन मूंह दे स्वास दे नाल बने क्योंकि लिखा गया कि आदि शब्द से शब्द परमेश्वर दे संग सी ते शब्द परमेश्वर सी ते रचना विचों एक भी वस्तु उसे तो बगैर रची नहीं गई। तो यहोवा दे शब्द दे नाल फिर पंजाबी पढ़ियो यीशु मसीह ने एक गल कही यूहन्ना दी इंजील 6 बाब दी 63 आयत विच हिंदी आत्मा तो जीवनदायक है शरीर से कुछ लाभ नहीं। जो बातें मैंने तुमसे कही है वे आत्मा है और जीवन भी है। जेड़ियां गल्ला मैं तुहानू कहियां ओ आत्मा ने ते की ने जीवन ने जिंदगी ने। ये शरीर तो कोई भी लाभ नहीं क्योंकि ये की आ नाशवान शरीर है। तो ये यीशु मसीह ने कहा कि जेड़ियां गल्लां मैं तुहानू कहियां इहदा मतलब कि खुदा दे वचन दे अंदर खुदा दे शब्द दे अंदर वो जिंदगी आ वो ताकत आ वो समर्थ आ क्योंकि यहोवा दे शब्द दे नाल आकाश मंडल ते उहदे सारे जन की कीते गए ने बनाए गए ने उन्हें सारे दे अंदर वो जिंदगी आ
वो सारी उन्हें सारे दे अंदर जिंदा रहने की किया सामर्थ्य सारा जो कुछ भी असि आकाश मंडल देख रहे हैं, जो कुछ भी असि अपनी अखा ना देखते हैं, ये सारा वो हुक्म दे नाल चलदा और इन दे विच जिंदगी आ, पेड़ पौधे पशु पक्षी इंसान, क्योंकि जो गल्लां यूसुफ जी ने कहा कि मैं तुहानू कहियां उन्हां दे विच की आ सामर्थ्य, उन्हां दे विच जा जिंदगी आ, वो आत्मा आ। तो अज खुदा दा वचन जदों असीं सुणदे आ, खुदा दा जिहड़ा वचन आ इहनूं आम वचन नहीं समझना चाहीदा, बल्कि सर्वशक्तिमान परमेश्वर दा वचन समझ के, जिंदगी देण वाला वचन समझ के, सामर्थ देण वाला वचन समझ के, इंसान नूं स्थिर रखण वाला वचन समझ के, इंसान नूं खड़ा करन वाला वचन समझ के, और हमेशा हमेशा चलाउण वाला वचन समझ के, करोड़ां सालां तों ये धरती सूरज चंद्रमा सितारे अपना अपना वर्क कर रहे ने। साइंस ने एक खोज की आ, चाहे घा का छोटा तेण आ, चाहे वड्डा पेड़ आ, चाहे इंसान आ, चाहे पशु पक्षी आ, हर एक दे विच एक चीज जिहड़ी आ वो समान पाई जा रही आ, कोई ऐसा तत् आ जिहड़ा हर एक चीज दे विच वो की आ समान है, हर एक दे विच वो तत् हैगा ही हैगा। तो इहदा मतलब कि इन्हां नूं चलाउण वाला जिहड़ा तत् आ, क्योंकि उहदे हुक्म दे नाल जो चल रहा सारा कुछ वो एक ही आ, वो वक्खो वक्ख नहीं आ। तो अज उहदा जिहड़ा वचन आ ये सानूं जिंदगी बख्शदा। यीशु मसीह ने एक गल कही मरकुस चार बाब दी 23-24 आए, हाँ जी तेई ते चौबी आए, जो किसी देश सुनन दे कान होन तां सुने, फिर उसने उन्हां नूं कहा चौकस रहो जो की सुनते हो, जिस मेप नाल तुसी मिलदे हो उसे नाल तुहाडे लई मिलिया जावेगा, हिंदी अते तुहानूं वधीक दित्ता जावेगा। यदि किसी के सुनने के कान हो तो वह सुन ले, फिर उसने उनसे कहा चौकस रहो कि क्या सुनते हो, जिस नाप से तुम नापते हो उसी से तुम्हारे लिए भी नापा जाएगा और तुमको अधिक दिया जाएगा। लिखिया गया कि जिदे कान होन हो कि करे सुने, बाइबल दे विच लिखिया गया कि यीशु मसीह ने कहा सीगा कि सारी दुनिया दे उत्ते जाके की करो, सारिआं नूं की करो जाके चेले बनाओ। बाइबल दे विच लिखिया, यशायाह नबी दे विच लिखिया गया कि चेला जिहड़ा हुंदा उहनूं सुनण वाले कन्न होने चाहीदे ने, उहदे कन्न की होने चाहीदे ने, सुनण वाले होने चाहीदे ने। जिवें मिलटरी दे अंदर जो हुक्म आउंदा वो यस सर नो सर यही लफ्ज बोलदे ने, है ना, सिर्फ सुनदे ही ने। ते खुदा दे लोगां दे वी उन्हें कहा कि चौकस सोवो की सुनदे जे, जिंदगी देण वालियां गल्लां सुनदे जे, शांति वालियां गल्लां सुनदे जे, कि जां बेचैनी पैदा करन वालियां गल्लां सुनदे जे, टेंशनां च रहण वालियां गल्लां सुनदे जे, की सुनदे जे, जो कुछ भी सुनदे जे वो वधीक दित्ता जावेगा। जे चंगा सुनदे जे तो होर चंगा सुनन नूं मिलेगा। लगे जिहदे कन्न होण ओ सुने, सुनन वाले कन्न चाहीदे ने, ते चौकस होवो की सुनदे जे, जो सुनदे जे वो वधीक दिता जाएगा। इहदा मतलब कि जे गंद मंद सुन दे जे, तो फिर जे चंगा सुन दे जे, क्योंकि यीशु मसीह ने कहा कि जिहड़ा लफज मैं तुहानू कहे ने
एक ही ने, आत्मा ने, एक ही ने जीवन ने, जो मैं तुहानू कहा। इहदा मतलब कि उहदे मूंह दे विचों निकलिया होया शब्द वो साडे वास्ते एक जिंदगी आ। उन्हां वचनां नूं सुणांगे, उन्हां वचनां नूं साडे कन्नां तक जदों ओह आउणगे, वह चंगीआं गल्लां जो साडे कन्नां दे विच पैणगीआं वह साडे वास्ते जिंदगी ने। उहनां दे उत्ते अमल करना, क्योंकि लिखिया गया कि सुनण वाले ही ना होवो, यकूब 1:22 विच लिखिआ। हाँ जी, पर वचन उत्ते अमल करन वाले होवो अते अपने आप नूं धोखा दे के निरे सुनन वाले, अपने आप नूं धोखा दे के निरे सुनन वाले ना होवो। जदों असीं जबूरां दी पोथी वचन साहिब 25 बाब दी 8-9 आयत ते 12-14 तक पढ़दे हां जी, पढ़ांगे 8-9। यहोवा भला और सच्चा है, यहोवा जिहड़ा ओह भला आ ते ओह सच्चा परमेश्वर आ। हां जी, इस करके ओह पापियां नूं राह दे विखे ਉਹ ਪਾਪੀਆਂ ਨੂੰ ਰਸਤੇ ਦੇ ਵਿਖੇ ਕੀ ਕਰੇਗਾ, ਸਿਖਾਵੇਗਾ। ਤੇ ਫਿਰ ਸੁਣਨ ਵਾਲੇ ਕੀ ਹੋਣੇ ਚਾਹੀਦੇ ਨੇ, ਕੰਨ ਹੋਣੇ ਚਾਹੀਦੇ ਨੇ। ਜਿਹਦੇ ਕੰਨ ਹੋਣ, ਯਿਸੂ ਮਸੀਹ ਨੇ ਕਿਹਾ ਉਹ ਕੀ ਕਰੇ, ਸੁਣੇ। ਤੇ ਚੌਕਸ ਹੋਵੋ ਤੁਸੀਂ ਕੀ ਸੁਣਦੇ ਜੇ, ਜ਼ਿੰਦਗੀ ਦੀਆਂ ਗੱਲਾਂ ਸੁਣਦੇ ਜੇ ਜਾਂ ਮੌਤ ਦੀਆਂ ਗੱਲਾਂ ਸੁਣਦੇ ਜੇ, ਬਰਕਤ ਦੀਆਂ ਗੱਲਾਂ ਸੁਣਦੇ ਜੇ ਜਾਂ ਸ਼ਰਾਬ ਦੀਆਂ ਗੱਲਾਂ ਸੁਣਦੇ ਜੇ, ਸ਼ਾਂਤੀ ਦੀਆਂ ਗੱਲਾਂ ਸੁਣਦੇ ਜੇ ਜਾਂ ਬੇਚੈਨੀ ਦੀਆਂ ਗੱਲਾਂ ਸੁਣਦੇ ਜੇ। ਕਿਉਂਕਿ ਯਹੋਵਾ ਜਿਹੜਾ ਉਹ ਸੱਚਾ ਪਰਮੇਸ਼ਰ ਆ, ਤੁਹਾਨੂੰ ਜ਼ਿੰਦਗੀ ਦੇ ਰਾਹ ਕੀ ਕਰੇਗਾ, ਸਿਖਾਵੇਗਾ। ਹਿੰਦੀ ਦੇ ਵਿੱਚ ਪੜਿਓ, ਯਹੋਵਾ ਭਲਾ ਔਰ ਸੀਧਾ ਹੈ, ਇਸ ਲਈ ਵਹ ਪਾਪੀਓਂ ਕੋ ਆਪਣਾ ਮਾਰਗ ਦਿਖਾਏਗਾ, ਵਹ ਨਰਮ ਲੋਗੋਂ ਕੋ ਨਿਆਂ ਕੀ ਸ਼ਿਕਸ਼ਾ ਦੇਗਾ, ਹਾਂ ਵਹ ਨਮਰ ਲੋਗੋਂ ਕੋ ਆਪਣਾ ਮਾਰਗ ਦਿਖਾਏਗਾ। ਹਾਂਜੀ, ਪੰਜਾਬੀ ਵਿੱਚ ਵੀ ਨੇ ਪੂਰਾ। ਯਹੋਵਾ ਭਲਾ ਔਰ ਸੱਚਾ ਹੈ, ਇਸ ਕਰਕੇ ਉਹ ਪਾਪੀਆਂ ਨੂੰ ਰਾਹ ਦੇ ਵਿਖੇ ਸਿਖਾਲੇਗਾ, ਉਹ ਮਸਕੀਨਾਂ ਦੀ ਅਗਵਾਈ ਨਿਉ ਨਾਲ ਕਰੇਗਾ ਅਤੇ ਅਧੀਨਾਂ ਨੂੰ ਆਪਣਾ ਰਾਹ ਸਿਖਾਲੇਗਾ, ਅਧੀਨਾਂ ਨੂੰ ਆਪਣਾ ਰਾਹ ਸਿਖਾਵੇਗਾ। ਹਨਾ, ਜੋ 12-14 ਅੱਗੇ ਪੜ੍ਹਦੇ ਹਾਂ ਜੀ, 12-14 ਨਾਲ ਹੀ ਪੜ੍ਹ ਦਿਓ। ਉਹ ਕਿਹੜਾ ਮਨੁੱਖ ਹੈ ਜਿਹੜਾ ਯਹੋਵਾ ਤੋਂ ਡਰਦਾ ਹੈ, ਉਹ ਉਸਦੇ ਲਈ ਚੁਣੇ ਹੋਏ ਰਾਹ ਵਿੱਚ ਉਸ ਨੂੰ ਸਿਖਾ। ਉਹ ਕਿਹੜਾ ਮਨੁੱਖ ਹੈ ਜਿਹੜਾ ਖੁਦਾ ਕੋ ਡਰਦਾ, ਜਿਹੜਾ ਡਰਦਾ ਆ, ਜਿਹੜਾ ਹਰ ਸਮੇਂ ਉਹਦਾ ਵਚਨ ਸੁਣ ਕੇ ਕੰਬ ਜਾਂਦਾ ਆ, ਜਿਹੜਾ ਡਰਦਾ ਆ ਕਿ ਇਹ ਮੇਰੇ ਖੁਦਾਵੰਦ ਖੁਦਾ ਦਾ ਵਚਨ ਆ। ਹਾਂਜੀ, ਉਹ ਕਿਹੜਾ ਮਨੁੱਖ ਆ ਜਿਹੜਾ ਡਰਦਾ। ਹਾਂਜੀ, ਪੜ੍ਹੋ। ਉਸਦਾ ਜੀ ਸੁਖੀ ਵਸੇਗਾ। 12 ਉਹ ਕਿਹੜਾ ਮਨੁੱਖ ਹੈ ਜਿਹੜਾ ਯਹੋਵਾ ਤੋਂ ਡਰਦਾ ਹੈ, ਉਹ ਉਸਦੇ ਲਈ ਚੁਣੇ ਹੋਏ ਰਾਹ ਵਿੱਚ ਉਸਦੇ ਲਈ ਚੁਣੇ ਹੋਏ ਰਾਹ ਦੇ ਵਿੱਚ ਕੀ ਕਰੇਗਾ, ਕੀ ਕਰੇਗਾ, ਕੀ ਸੁਣਿਆ ਤੁਸੀਂ, ਕੀ ਕਰੇਗਾ, ਧਿਆਨ ਨਾਲ ਸੁਣਿਆ ਕਰੋ, ਉਹ ਲਫ਼ਜ਼ ਨੂੰ ਬੋਲਿਆ ਕਰੋ ਫਿਰ ਵੀ ਕੀ ਸੁਣਿਆ। ਹਾਂਜੀ, ਪੜ੍ਹੋ ਹਿੰਦੀ 12। ਵਹ ਕੌਣ ਹੈ ਜੋ ਯਹੋਵਾ ਕਾ ਭਏ ਮਾਨਤਾ ਹੈ, ਯਹੋਵਾ ਉਸਕੋ ਉਸੀ ਮਾਰਗ ਪਰ ਜਿਸ ਸੇ ਵਹ ਪ੍ਰਸੰਨ ਹੋਤਾ ਹੈ ਚਲਾਏਗਾ, वह कुशल से टिका रहेगा और उसका वंश पृथ्वी का अधिकारी होगा। यहोवा के वेद को वही जानते हैं जो उससे डरते हैं, वह अपनी वाचा उन पर प्रकट करेगा। हाँ जी, हुण कंप्लीट करो। ओ केड़ा मनुख है जेड़ा यहोवा तो डरदा है, ओ उसदे लई चुने हुए राह विच उस नूं सिखालेगा। ओ ओदे चुने हुए राह विच उहनूं की करेगा, सिखावेगा। ਤੇ ਫਿਰ ਜਦੋਂ ਸਿਖਾਵੇਗਾ ਤੇ ਉਹਦੇ ਉਸ ਮਾਰਗ ਦੇ ਉੱਤੇ ਚਲਾਵੇਗਾ ਜਿਹੜਾ ਉਹਦੇ ਵਾਸਤੇ ਉਹਨੇ ਚੁਣ ਲਿਆ ਕਿ ਤੇਰੇ ਵਾਸਤੇ ਮੈਂ ਇਹ ਰਸਤਾ ਚੁਣਿਆ ਹੋਇਆ। ਤਾਂ ਹੀ ਯਿਸੂ ਮਸੀਹ ਨੇ ਕਿਹਾ ਕਿ ਜਿਹਦੇ ਕੰਨ ਹੋਣ ਉਹ ਕੀ ਕਰੇ, ਸੁਣੇ। ਕਿਉਂਕਿ ਜੋ ਕੁਝ ਮੈਂ ਤੁਹਾਨੂੰ ਕਿਹਾ ਉਹ ਆਤਮਾ ਹੈ ਅਤੇ ਉਹ ਕੀ ਆ, ਜ਼ਿੰਦਗੀ ਆ। ਜੋ ਤੁਹਾਨੂੰ ਹੁਕਮ ਮਿਲ ਗਿਆ, ਜੋ ਤੁਹਾਡੇ ਵਾਸਤੇ ਵਚਨ ਨਿਕਲਿਆ, ਉਹ ਤੁਹਾਡੇ ਵਾਸਤੇ ਕੀ ਆ, ਜ਼ਿੰਦਗੀ ਆ। ਹਾਂਜੀ, ਉਸਦਾ ਜੀ ਸੁਖੀ ਵਸੇਗਾ। ਫਿਰ ਉਹਦਾ ਜੀ ਕੀ ਕਰੇਗਾ, ਉਸ ਮਾਰਗ ਦੇ ਉੱਤੇ ਕੀ ਕਰੇਗਾ, ਸੁਖੀ ਵਸੇਗਾ। ਅਤੇ ਉਸਦਾ ਵੰਸ਼ ਧਰਤੀ ਦਾ ਵਾਰਿਸ ਹੋਵੇਗਾ। ਉਹਦਾ ਵੰਸ਼, ਇਹ ਖੁਦਾ ਦਾ ਵਾਅਦਾ ਕਿ ਜਿਨ੍ਹਾਂ ਨੂੰ ਖੁਦਾ ਸਿਖਾਵੇਗਾ, ਜਿਨ੍ਹਾਂ ਦੇ ਕੰਨ ਖੁਦਾ ਦੀ ਆਵਾਜ਼ ਸੁਣਨ ਵੱਲ ਲੱਗੇ ਰਹਿੰਦੇ ਨੇ, ਚੰਗੀਆਂ ਗੱਲਾਂ ਨੂੰ ਸੁਣਦੇ ਨੇ, ਉਹਦਾ ਵੰਸ਼ ਧਰਤੀ ਦੇ ਉੱਤੇ ਕੀ ਹੋਵੇਗਾ, ਧਰਤੀ ਦਾ ਅਧਿਕਾਰੀ ਹੋਵੇਗਾ। ਇਹਦਾ ਮਤਲਬ ਕਿ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਦੇ ਨਾਲ ਵੀ ਕੀ ਕਰ ਰਿਹਾ, ਖੁਦਾ ਵਾਅਦਾ ਕਰ ਰਿਹਾ
ਤੁਸੀਂ ਸੁਣੋਗੇ ਤੇ ਤੁਹਾਡੀ ਆਉਣ ਵਾਲੀ ਨਸਲ ਮੁਬਾਰਕ ਹੋ ਜਾਵੇਗੀ, ਧਰਤੀ ਦੀ ਕੀ ਹੋਵੇਗੀ, ਅਧਿਕਾਰੀ ਹੋਵੇਗੀ। ਹਾਂਜੀ, ਯਹੋਵਾ ਦਾ ਭੇਤ ਉਸ ਦੇ ਭੈ ਮੰਨਣ ਵਾਲਿਆਂ ਦੇ ਲਈ ਹੈ ਅਤੇ ਉਹ ਆਪਣਾ ਨੇਮ ਉਹਨਾਂ ਨੂੰ ਦੱਸੇਗਾ। ਯਹੋਵਾ ਦਾ ਭੇਤ ਜਿਹੜਾ ਉਹਦੇ ਭੈ ਮੰਨਣ ਵਾਲਿਆਂ ਵਾਸਤੇ ਹੀ ਆ, ਤੇ ਉਹ ਆਪਣਾ ਨੇਮ ਉਹਨਾਂ ਨੂੰ ਕੀ ਕਰੇਗਾ, ਦੱਸੇਗਾ, ਪ੍ਰਗਟ ਕਰੇਗਾ। ਤੋ ਇਹਦਾ ਮਤਲਬ ਕਿ ਅੱਜ ਅਸੀਂ ਉਸ ਵਚਨ ਨੂੰ ਸੁਣਨਾ, ਕਿਉਂਕਿ ਉਹਦੇ ਸ਼ਬਦ ਦੇ ਨਾਲ ਲਿਖਿਆ ਗਿਆ ਕਿ ਆਕਾਸ਼ ਮੰਡਲ ਰਚੇ ਗਏ ਔਰ ਜੋ ਕੁਛ ਵੀ ਆਕਾਸ਼ ਮੰਡਲ ਦੇ ਉੱਤੇ ਆ ਔਰ ਜੋ ਕੁਛ ਵੀ ਅਸੀਂ ਦੇਖਦੇ ਹਾਂ, ਇਹ ਸਾਰੇ ਜਨ ਉਹਦੇ ਵਚਨ ਦੇ ਦੁਆਰਾ, ਜਿਸ ਵਚਨ ਦੇ ਅੰਦਰ ਜ਼ਿੰਦਗੀ ਆ, ਜਿਸ ਵਚਨ ਦੇ ਅੰਦਰ ਸ਼ਾਂਤੀ ਆ, ਜਿਹੜਾ ਵਚਨ ਇਨਸਾਨ ਨੂੰ ਭਰਪੂਰ ਜੀਵਨ ਦਿੰਦਾ, ਸ਼ਾਂਤੀ ਵਾਲਾ ਜੀਵਨ ਦਿੰਦਾ, ਉੱਨਤੀ ਵਾਲਾ ਜੀਵਨ ਦਿੰਦਾ ਔਰ ਜਿੱਤ ਵਾਲਾ ਜੀਵਨ ਦਿੰਦਾ, ਜਿਹੜਾ ਇਨਸਾਨ ਨੂੰ ਜ਼ਿੰਦਾ ਰੱਖਦਾ ਔਰ ਜ਼ਿੰਦਾ ਰਹਿਣ ਦੀ ਤਾਕਤ ਦਿੰਦਾ, ਕਿਉਂਕਿ ਉਹਦੇ ਵਚਨ ਦੇ ਅੰਦਰ ਉਹ ਸਮਰਥ ਆ, ਉਹ ਬਲ ਆ, ਉਹ ਤਾਕਤ ਆ। ਅਤੇ ਉਸ ਵਚਨ ਨੂੰ ਫਿਰ ਜਿਹਦੇ ਨਾਲ ਇਹ ਸਾਰਾ ਕੁਛ ਰਚਿਆ ਗਿਆ ਅਤੇ ਅਸੀਂ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ ਉਹਨੂੰ ਚੱਲਦੇ ਹੋਏ ਨੂੰ, ਔਰ ਉਹੀ ਵਚਨ ਅੱਜ ਸਾਡੇ ਤੱਕ ਪਹੁੰਚ ਰਹੇ ਨੇ, ਤੁਹਾਡੇ ਤੱਕ ਪਹੁੰਚ ਰਹੇ ਨੇ ਔਰ ਹਰ ਪਾਪੀ ਇਨਸਾਨ ਤੱਕ ਪਹੁੰਚ ਰਹੇ ਨੇ ਕਿ ਉਹ ਉਹਨਾਂ ਨੂੰ ਉਹਨਾਂ ਦਾ ਮਾਰਗ ਸਿਖਾਵੇ, ਉਹਨਾਂ ਦਾ ਮਾਰਗ ਉਹਨਾਂ ਦੇ ਉੱਤੇ ਪ੍ਰਗਟ ਕਰੇ, ਅਤੇ ਉਸ ਮਾਰਗ ਦੇ ਉੱਤੇ ਚੱਲ ਕੇ ਉਹ ਪ੍ਰਸੰਨ ਰਹਿਣ, ਉਹਨਾਂ ਦੀ ਜ਼ਿੰਦਗੀ ਜਿਹੜੀ ਖੁਸ਼ ਰਹੇ, ਕਿਉਂਕਿ ਉਹ ਵਚਨ ਜਿੰਨਾ ਚਿਰ ਅਸੀਂ ਆਪਣੇ ਜੀਵਨ ਦੇ ਵਿੱਚ ਲੈਂਦੇ ਨੇ ਉਹਨਾਂ ਚਿਰ ਉਹ ਤਾਕਤ ਨਹੀਂ ਦਿੰਦਾ, ਉਹਨਾਂ ਚਿਰ ਉਹ ਆਪਣੀ ਸਮਰੱਥ ਨਹੀਂ ਦਿੰਦਾ, ਕਿਉਂਕਿ ਵਚਨ ਵਚਨ ਇਨਸਾਨ ਨੂੰ ਕੀ ਕਰਦਾ, ਤਾਕਤ ਦਿੰਦਾ, ਵਚਨ ਇਨਸਾਨ ਨੂੰ ਕੀ ਕਰਦਾ, ਸੰਭਾਲਦਾ। ਪਹਿਲਾ ਸਲਸਲ ਨੇਕੀਆਂ 2:13 ਵਿੱਚ ਲਿਖਿਆ ਹੋਇਆ, ਹਾਂਜੀ 2:13। ਪ੍ਰਭਾਵਸ਼ਾਲੀ ਤਾਂ ਮਤਲਬ ਕਿ ਕਹਿੰਦਾ ਕਿ ਜਿਹੜੇ ਤੁਸੀਂ ਵਿਸ਼ਵਾਸ ਕਰਦੇ ਜੀ ਉਹਦੇ ਵਚਨ ਦੇ ਉੱਤੇ, ਉਹਨਾਂ ਵਿਸ਼ਵਾਸੀਆਂ ਦੇ ਅੰਦਰ, ਕਿਉਂਕਿ ਤੁਸੀਂ ਉਹਨੂੰ ਮਨੁੱਖਾਂ ਦਾ ਵਚਨ ਕਰਕੇ ਨਹੀਂ ਬਲਕਿ ਕਿਹਦਾ ਵਚਨ ਕਰਕੇ ਲਿਆ, ਪਰਮੇਸ਼ੁਰ ਦਾ ਵਚਨ ਕਰਕੇ ਲਿਆ। ਤਾਂ ਮਤਲਬ ਕਿ ਅੱਜ ਉਹ ਵਚਨ ਜਿਹੜਾ ਇਸ ਆਕਾਸ਼ ਮੰਡਲ ਨੂੰ ਕਾਇਮ ਕਰਨ ਵਾਲਾ ਸਾਰਾ ਕੁਛ, ਉਹਨੇ ਕਿਹਾ ਕਿ ਸੂਰਜ ਹੋ ਜਾਵੇ ਤਾਂ ਸੂਰਜ ਹੋ ਗਿਆ, ਲਿਖਿਆ ਕਿਹਾ ਕਿ ਧਰਤੀ ਹੋ ਜਾਵੇ ਧਰਤੀ ਹੋ ਗਈ, ਪੇੜ ਪੌਦੇ ਹੋ ਜਾਣ ਪੇੜ ਪੌਦੇ ਹੋ ਗਏ। ਇਹ ਆਪਣਾ ਆਪਣਾ ਸਾਰਾ ਕੰਮ ਕਰ ਰਹੇ ਨੇ, ਜਦੋਂ ਪਤਾ ਕਿ ਉਹਦੇ ਵਚਨ ਦੇ ਅੰਦਰ ਕੀ ਆ, ਤਾਕਤ ਆ, ਉਹ ਪ੍ਰਭਾਵਸ਼ਾਲੀ ਆ, ਉਹ ਜ਼ਿੰਦਗੀ ਉਹਦੇ ਵਿੱਚ ਹੀ ਆ ਉਸ ਵਚਨ ਦੇ ਅੰਦਰ ਹੀ। ਅਤੇ ਜਿੰਨਾ ਚਿਰ ਅਸੀਂ ਵਚਨ ਨੂੰ ਰੱਦ ਕਰਦੇ ਰਹਿੰਦੇ ਹਾਂ ਉਹਨਾਂ ਚਿਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਉਹ ਜ਼ਿੰਦਗੀ ਨਹੀਂ ਆਉਂਦੀ, ਉਹਨਾਂ ਚਿਰ ਉਹ ਤਾਕਤ ਨਹੀਂ ਆਉਂਦੀ, ਉਹਨਾਂ ਚਿਰ ਉਹ ਸਮਰੱਥ ਨਹੀਂ ਆਉਂਦੀ। ਯਿਸੂ ਮਸੀਹ ਨੇ ਤਾਂ ਹੀ ਕਿਹਾ ਕਿ ਤੁਸੀਂ ਮੇਥੋਂ ਵੱਖਰੇ ਹੋ ਕੇ ਕੁਛ ਵੀ ਕਰ ਨਹੀਂ ਸਕਦੇ, ਕਿਉਂਕਿ ਯਿਸੂ ਮਸੀਹ ਕੀ ਆ, ਵਚਨ ਆ, ਵਚਨ ਦੇ ਵਿੱਚ ਰਹਿ ਕੇ ਅਸੀਂ ਸਭ ਉਹ ਕੁਝ ਕਰਨ ਦੇ ਕੀ ਹਾਂ, ਸਮਰਥ ਹਾਂ। ਸੰਤ ਪੌਲਸ ਨੇ ਕਿਹਾ ਕਿ ਤੇਰੇ ਵਿੱਚ ਰਹਿ ਕੇ ਅਸੀਂ ਸਭ ਉਹ ਕੁਝ ਕਰਨ ਦੇ ਕੀ ਹਾਂ, ਸਮਰਥ ਹਾਂ, ਤੇਰੇ ਵਿੱਚ ਰਹਿਣ ਤੋਂ ਬਾਅਦ ਉਹਦੇ ਵਚਨ ਦੇ ਵਿੱਚ ਹੈ, ਕਿਉਂਕਿ ਉਹ ਵਚਨ ਹੀ ਇਨਸਾਨ ਨੂੰ ਪ੍ਰਭਾਵਸ਼ਾਲੀ ਬਣਾਉਂਦਾ, ਉਹ ਸਮਰਥੀ ਬਣਾਉਂਦਾ, ਉਹਨੂੰ ਨਵਾਂ ਕਰਦਾ, ਉਹਦੀ ਜ਼ਿੰਦਗੀ ਨੂੰ ਸ਼ਾਂਤੀ ਨਾਲ ਭਰਦਾ, ਉਹਦੀ ਜ਼ਿੰਦਗੀ ਨੂੰ ਤੰਦਰੁਸਤੀ ਨਾਲ ਭਰਦਾ, ਉਹਦੀ ਜ਼ਿੰਦਗੀ ਨੂੰ ਨਵੇਂ ਬਲ ਦੇ ਨਾਲ ਭਰਪੂਰ ਕਰਦਾ, ਉਹਦੀ ਜ਼ਿੰਦਗੀ ਨੂੰ, ਕਿਉਂਕਿ ਯਿਸੂ ਮਸੀਹ ਨੇ ਕਿਹਾ ਕਿ ਜਿਹੜੇ ਸ਼ਬਦ ਮੈਂ ਤੁਹਾਨੂੰ ਕਹੇ ਇਹ ਆਤਮਾ ਨੇ ਅਤੇ ਇਹ ਕੀ ਨੇ, ਜੀਵਨ ਨੇ, ਜੋ ਮੈਂ ਕਿਹਾ। ਇਹਦਾ ਮਤਲਬ ਕਿ ਅੱਜ ਉਹ ਵਚਨ ਸਾਨੂੰ ਆਮ ਵਚਨ ਨਹੀਂ ਸਮਝਣੇ ਚਾਹੀਦੇ ਜਦੋਂ ਅਸੀਂ ਸੁਣਦੇ ਹਾਂ, ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਲੈਣਾ ਚਾਹੀਦਾ, ਸੁਣਨ ਵਾਲੇ ਨਹੀਂ ਬਲਕਿ ਅਮਲ ਕਰਨ ਵਾਲੇ ਹੋਣਾ ਚਾਹੀਦਾ। ਜੇ ਅਸੀਂ ਸੁਣ ਕੇ ਅਮਲ ਨਹੀਂ ਕਰਦੇ ਤਾਂ ਆਪਣੀਆਂ ਜਾਨਾਂ ਨੂੰ ਕੀ ਦਿੰਦੇ ਹਾਂ, ਧੋਖਾ ਦਿੰਦੇ ਹਾਂ। ਕਹਿੰਦਾ ਫਿਰ ਤੁਸੀਂ ਆਪਣੀਆਂ ਜ਼ਿੰਦਗੀਆਂ ਨੂੰ ਕੀ ਦਿੰਦੇ ਜੇ, ਧੋਖਾ ਦਿੰਦੇ ਜੇ। ਜੋ ਵਚਨ ਸਾਡੇ ਵਾਸਤੇ ਨਿਕਲ ਤੁਰਦਾ ਫਿਰ ਉਹਨੂੰ ਉਸੇ ਵੇਲੇ ਜਿਵੇਂ ਮਿਲਟਰੀ 'ਚ ਯੈਸ ਸਰ ਨੋ ਸਰ ਹੁੰਦਾ ਉਸੇ ਵੇਲੇ ਕਹਿਣਾ ਚਾਹੀਦਾ ਜੀ, ਕੀ ਕਹਿਣਾ ਚਾਹੀਦਾ, ਯੈਸ ਸਰ, ਹੈ ਨਾ, ਵੀ ਜੋ ਵਚਨ ਮੇਰੇ ਖੁਦਾ ਦਾ ਮੇਰੇ ਤੱਕ ਪਹੁੰਚਿਆ ਵਾ ਮੈਂ ਉਹਨੂੰ ਕੀ ਕਰਦਾ, ਕਬੂਲ ਕਰਦਾ। ਤੋ ਅੱਜ ਇਸ ਵਚਨ ਨੂੰ ਆਪਣੇ ਜੀਵਨ ਵਿੱਚ ਲਓ, ਕਿਉਂਕਿ ਉਹ ਉਹਨਾਂ ਲੋਕਾਂ ਨੂੰ ਜਿਹੜੇ ਸੁਣਨ ਦੇ ਕੰਨ ਜਿਨ੍ਹਾਂ ਦੇ ਕੋਲ, ਉਹਨਾਂ ਦਾ ਮਾਰਗ ਕੀ ਕਰੇਗਾ, ਸਿਖਾਵੇਗਾ, ਉਹਨਾਂ ਨੂੰ ਉਸ ਮਾਰਗ 'ਤੇ ਲੈ ਕੇ ਜਾਵੇਗਾ ਜਿਸ ਮਾਰਗ 'ਤੇ ਸ਼ਾਂਤੀ ਆ, ਜਿਸ ਮਾਰਗ ਦੇ ਉੱਤੇ ਉਹ ਜਿੱਤ ਆ, ਜਿਸ ਮਾਰਗ ਦੇ ਉੱਤੇ
क्योंकि नीति वचन दे विच सुलेमान ने कहा कि एक ऐसा भी राह हैगा जिदे अंत दे विच की आ मौत आ, जिदे अंत दे विच की आ मौत आ। वो इंसान नूं हो सकदा अपनी पसंदीदा मार्ग जिहड़ा वो चंगा लगता होवे पर उहदे अंत विच की हुंदी आ मौत हुंदी आ, पर खुदा जो सिखाउंदा, खुदा जो इंसान ते प्रगट करदा रस्ता, उस रस्ते दे विच की आ जिंदगी आ, उस रस्ते दे विच शांति आ। तो अज उहदे वचन नूं अपने जीवन दे विच लैके साढ़े वास्ते चलना जिहड़ा ये बहुत ही जरूरी आ। उहदे वचन नूं जे रद्द करांगे उहदे तों वक्खरे होके असीं कदे वी कुछ कर नहीं सकते। जिवें उह कोर्स गा रहे सी यीशु मसीह ने की कहा सीगा कि मैं सच्ची अंगूर दी की आ, यीशु मसीह ने की कहा सीगा मैं सच्ची अंगूर दी, जोर दी बोलो मैं सच्ची अंगूर दी की आ, वेल आ। इहदा मतलब कि जे सच्ची हो गई आ तो फिर झूठी भी हैगी आ, जे झूठी हैगी आ तो तां यीशु मसीह ने कहा कि मैं सच्ची अंगूर दी की आ, वेल आ। झूठी दे नाल नहीं लिपटना, झूठी तुहानू कदे भी जिंदगी नहीं दे सकदी। अंगूर खाधे कदी? बाजार दे विच इक असली अंगूर भी हुंदे ने, ते बस स्टैंडां दे विच अजकल ओह मिट्टी दा फ्रूट बना के भी रख्या हुंदा है ना, मैंगो एप्पल अंगूरां दे गुच्छे भी ओह घरां च रखण लई टोकरी दे विच ओह प्लास्टिक दे अजकल मिलदा है ना, ते बुक्कां दे विच भी ओह छपे हुंदे ने, तस्वीरां छपियां हुंदियां ने, उहदे थल्ले लिखिया हुंदा ए एप्पल एम, तस्वीर वाले फ्रूट ते मिट्टी दे फ्रूट ते असली फ्रूट दे विच की हुंदा अंतर हुंदा। असली जिहड़ा वो ताकत होएगा, नकली जिहड़ा वो अखां नूं संतुष्टि देवेगा कि की आ फ्रूट पिया। ते सच्ची अंगूर दी वेल विच रह के, उस वचन विच रह के ਉਹ ਸੱਚੀ ਤਾਕਤ ਨੂੰ, ਸੱਚੀ ਜ਼ਿੰਦਗੀ ਨੂੰ ਹਾਸਲ ਕਰਨਾ, ਉਸ ਆਤਮਾ ਨੂੰ, ਉਸ ਸ਼ਾਂਤੀ ਨੂੰ ਹਾਸਲ ਕਰਨਾ। ਕਿਉਂਕਿ ਉਸ ਵਚਨ ਦੇ ਨਾਲ ਜਿਹਦੇ ਨਾਲ ਇਹ ਆਕਾਸ਼ ਮੰਡਲ ਰਚਿਆ ਗਿਆ ਅਤੇ ਜਿਹਨੂੰ ਅਸੀਂ ਆਪਣੀਆਂ ਅੱਖਾਂ ਨਾਲ ਚੱਲਦੇ ਹੋਏ ਦੇਖ ਰਹੇ ਹਾਂ, ਇਹ ਆਪਣੇ ਸਮੇਂ ਸਿਰ ਵਰਕ ਕਰਦਾ ਅੱਜ ਵੀ। ਜਿਵੇਂ ਜਿਹਨਾਂ ਨੇ ਦੇਖਿਆ ਹੋਵੇਗਾ ਸਵੇਰੇ ਕਿਹੜਾ ਗ੍ਰਹਿ ਆਇਆ ਸੀ ਧਰਤੀ 'ਤੇ, ਧਰਤੀ ਤੇ ਸੂਰਜ ਤੇ ਆਪੋਜਨ ਕਿਹੜੇ ਕਿਹੜੇ ਗ੍ਰਹਿ ਸਾਹਮਣੇ ਹੋਏ ਨੇ? ਵੀਨਸ ਹੈ ਨਾ, ਸਵੇਰੇ ਸੂਰਜ ਨਿਕਲ ਤੋਂ ਪਹਿਲਾਂ ਵੀਨਸ ਗ੍ਰਹਿ ਜਿਹੜਾ ਸਾਰਿਆਂ ਨੇ ਕੀ ਕੀਤਾ, ਅਤੇ ਉਹਦਾ ਮਤਲਬ ਕਿ ਉਹ ਆਪਣੇ ਸਮੇਂ ਸਿਰ ਕੀ ਕਰਦੇ ਨੇ, ਚੱਕਰ ਕਰਦੇ ਨੇ ਪੂਰਾ, ਉਹ ਹੁਕਮ ਦੇ ਵਿੱਚ ਨੇ। ਕਿਉਂਕਿ ਉਹਨਾਂ ਨੂੰ ਕਿੰਨੇ ਕਾਇਮ ਕੀਤਾ? ਵਚਨ ਨੇ, ਸ਼ਬਦ ਨੇ। ਅਤੇ ਅੱਜ ਤੁਹਾਨੂੰ ਵੀ ਕਾਇਮ ਵਚਨ ਹੀ ਕਰੇਗਾ, ਤੁਹਾਡਾ ਵੀ, ਤੁਹਾਡੇ ਅੰਦਰ ਵਚਨ ਆ ਗਿਆ ਤੇ ਸਮੇਂ ਤੋਂ ਪਹਿਲਾਂ ਫਿਰ ਕਦੀ ਵੀ ਤੁਹਾਡੇ ਅੰਗ ਜਿਹੜੇ ਡੈਡ ਨਹੀਂ ਹੋਣਗੇ, ਕਦੀ ਵੀ ਗੋਡੇ ਜਵਾਬ ਨਹੀਂ ਦੇਣਗੇ, ਕਦੀ ਵੀ ਇਹ ਫੇਫੜੇ ਜਿਹੜੇ ਇਹਨਾਂ ਦੇ ਵਿੱਚ ਪਾਣੀ ਨਹੀਂ ਭਰੇਗਾ, ਇਹ ਸਾਰੇ ਅੰਗ ਤੰਦਰੁਸਤੀ ਰਹਿਣਗੇ ਫਿਰ, ਕਿਉਂਕਿ ਉਹ ਜ਼ਿੰਦਾ ਪਰਮੇਸ਼ੁਰ ਆ ਅਤੇ ਉਹਦਾ ਵਚਨ ਵੀ ਕੀ ਆ, ਜ਼ਿੰਦਾ ਆ। ਉਹ ਜ਼ਿੰਦਗੀ ਬਖਸ਼ਦਾ, ਉਹ ਤਾਕਤ ਬਖਸ਼ਦਾ, ਉਹ ਸਮਰਥ ਬਖਸ਼ਦਾ। ਖੁਦਾ ਨੇ ਜਦੋਂ ਇਨਸਾਨ ਨੂੰ ਬਣਾਇਆ ਸੀ ਇਸ ਕਰਕੇ ਨਹੀਂ ਸੀ ਬਣਾਇਆ ਕਿ ਇਨਸਾਨ ਦੇ ਉੱਤੇ ਬੁਢਾਪਾ ਆ ਜਾਵੇ, ਉਹਨੂੰ ਝੁਰੜੀਆਂ ਪੈ ਜਾਣ, ਉਹਨੂੰ ਕੈਂਸਰ ਹੋ ਜਾਏ, ਉਹਨੂੰ ਸ਼ੂਗਰ ਹੋ ਜਾਏ, ਬਲੱਡ ਸ਼ੂਗਰ ਹੋ ਜਾਏ, ਜਾਂ ਉਹਨੂੰ ਟੀ ਵੀ ਦੀ ਬਿਮਾਰੀ ਲੱਗ ਜਾਵੇ। ਖੁਦਾ ਇਨਸਾਨ ਕੋਈ ਚੀਜ਼ ਬਣਾਵੇ ਤਾਂ ਉਹ ਵਧੀਆ ਬਣਾਉਂਦਾ ਕਿ ਮੇਰੀ ਚੀਜ਼ ਬਣਾਈ ਜਿਹੜੀ ਇਹ ਖਰਾਬ ਨਾ ਹੋਵੇ? ਭੈਣਾਂ ਖਾਣਾ ਬਣਾਉਂਦੀਆਂ ਤਾਂ ਉਹ ਕੋਸ਼ਿਸ਼ ਕਰਦੀਆਂ ਕਿ ਵਧੀਆ ਹੀ ਬਣੇ, ਅਤੇ ਖੁਦਾ ਕਿਉਂ ਮਾੜਾ ਬਣਾਵੇਗਾ? ਖੁਦਾ ਨੇ ਵੀ ਤੁਹਾਨੂੰ ਕੀ ਬਣਾਇਆ ਸੀ? ਚੰਗਾ ਹੀ ਬਣਾਇਆ ਸੀ, ਕਿਉਂਕਿ ਉਤਪਤ ਦੇ ਵਿੱਚ ਲਿਖਿਆ ਕਿ ਜੋ ਕੁਛ ਵੀ ਉਹਨੇ ਬਣਾਇਆ ਉਹਨੇ ਕਿਹਾ ਕਿ ਕੀ ਆ? ਚੰਗਾ। ਪਹਿਲੇ ਦਿਨ ਜੋ ਕੁਛ ਬਣਾਇਆ ਉਹਨੇ ਕਿਹਾ ਚੰਗਾ, ਦੂਸਰੇ ਦਿਨ ਜੋ ਕੁਛ ਬਣਾਇਆ ਉਹਨੇ ਕਿਹਾ ਚੰਗਾ, ਛੇਵੇਂ ਦਿਨ ਤੱਕ ਜੋ ਕੁਛ ਬਣਾਇਆ ਉਹਨੇ ਕਿਹਾ ਚੰਗਾ। ਇਹਦਾ ਮਤਲਬ ਕਿ ਆਦਮ ਨੂੰ ਬਣਾ ਕੇ ਵੀ ਉਹਨੇ ਕੀ ਕਿਹਾ ਸੀਗਾ? ਚੰਗਾ। ਪਰ ਪਾਪ ਦੇ ਕਾਰਨ ਇਹ ਮੁਰਦਾ ਹਾਲਤ ਵਿੱਚ ਚਲਾ ਗਿਆ, ਡੈਡ ਹੋ ਗਿਆ। ਅੱਜ ਫਿਰ ਤੋਂ ਉਹ ਵਚਨ ਉਹਨੂੰ ਜ਼ਿੰਦਾ ਕਰਨਾ ਚਾਹੁੰਦਾ, ਫਿਰ ਤੋਂ ਉਹਨੂੰ ਖੜਾ ਕਰਨਾ ਚਾਹੁੰਦਾ, ਫਿਰ ਤੋਂ ਉਹਨੂੰ ਬਲ ਦੇਣਾ ਚਾਹੁੰਦਾ, ਅਤੇ ਫਿਰ ਉਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ ਚਾਹੀਦਾ, ਇਸ ਵਚਨ ਨੂੰ ਪਰਮੇਸ਼ੁਰ ਦਾ ਵਚਨ ਸਮਝ ਕੇ ਇਹਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਚਾਹੀਦਾ। ਇਹੀ ਤੁਹਾਨੂੰ ਕੀ ਕਰੇਗਾ? ਜ਼ਿੰਦਗੀ ਦੇਵੇਗਾ। ਇਹ ਆਤਮਾ ਸਰੀਰ 'ਤੇ ਨਾਸ਼ਵਾਨ ਹੈ, ਯਿਸੂ ਮਸੀਹ ਨੇ ਕਿਹਾ,
अज यहोवा तुहानू अपने मार्गां नू सिखावेगा, वो मार्गां नू तुहाडे ते प्रगट करेगा। ते पर जिहदे कन्न होण ओह की करे सुने, ते चौकस होवो की सुणदे जे, जिंदा करन वालियां गल्लां सुणदे जे जां मुरदा हालत विच रखण वालियां गल्लां सुणदे जे। मूसा ने कहा कि खुदा ने अज तुहाडे अगे जिंदगी ते मौत, बरकत ते शराप रख दिता, पर मैं तुहानू सलाह दिना कि जिंदगी नू ही चुनियो। इहदा मतलब है कि अज तुसी जिंदगी नू चुनो, ते उहदे वचन दे उत्ते की करो, कन्न लगाओ। कन्न लगाउण तों भाव आ कि उहनू अपने जीवन दे विच लागू करो, ते इह वचन तुहानू की करेगा, ताकत देवेगा, सामर्थ देवेगा, शांति नाल भरेगा, तुहानू सारियां मांदियां तों सारियां टेंशनां तों आजाद करके नवें बल दे नाल की करेगा, भरपूर करेगा। अखां बंद करांगे ते दुआ दी हालत विच आवांगे।